ਅਹੇ ਗੁਜੇ ਕਾ ਖਾਲਸਾ ਮਾ ਹਿੰਗ ਜੀ ਕੀ ਫਤਿਹ ਹੋ ਵੈ ਸਿਫਤ ਖਸਾਮਾਂ ਦੀ ਨੂਰ ਅਰਸੋਂ ਕੁਰਸੋਂ ਛੱਟਿਆ ਤਦ ਦੁਠ ਹੈ ਸੱਚੇ ਬਾਦਿਸ਼ਾ ਮਾਲ ਜਨਮ ਜਨਮ ਦੀ ਕੱਟੀਆ ਸੱਜਣ ਸੱਚਾ ਬਾਦਿਸ਼ਾ से शाह हो जिस पास बैठिया सोहिया सब नंदा दावि हो जिस पास बैठिया सोहिया सब नंदा विशाह हो ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹੱਲਾ 3 ਪਰਥਾਈ ਸਾਖੀ ਮਹਾਪੁਰਖ ਬੋਲ ਦੇ ਸੱਜੀ ਸਗਲ ਜਹਾਨ ਗੁਰਮੁਖ ਹੋਇ ਸੋ ਭਉ ਕਰੇ ਆਪਣਾ ਆਪ ਪਛਾਨ ਪਰਥਾਏ ਸਾਖੀ ਮਹਾਪੁਰਖ ਬੋਲ ਦੇ ਸਤ ਜੀ ਸਗਲ ਜਹਾਨ ਗੁਰਮukh ਹੋਏ ਸੋ ਪੋ ਕਰੇ ਆਪਣਾ ਆਪ ਪਛਾਨ ਗੁਰ ਪਰਸਾਦੀ ਜੀਵਤ ਮਰਾ ਸਾ ਮਨ ਹੀ ਤੇ ਮਨ ਮਾਨੈ ਜਿਨ ਕਾ ਮਾਨ ਕੀ ਪਰਤੀਤ ਨਾਹੀ ਨਾਨਕ ਸੇ ਕੀਆ ਕਥੈ ਗਿਆਨ ਮਹੱਲਾ ਤਿਜਾ ਗਰਮੁਖ ਚੇਤਨਾ ਲਾਇਓ ਅੰਤ ਦੁਖ ਪਾਉਤਾ ਆਏ ਅੰਦਰੋਂ ਬਾਰ ਹੋਸ ਅੰਦਿਆ ਸੋਦ ਨ ਕਾਈ ਪਾਇ ਪੰਡਤ ਤਿੰਨ ਦੀ ਬਰਕਤਿ ਸਭ ਜਗਤ ਖਾਈ ਜੋ ਰੱਤੇ ਹਰ ਨਾਏ ਜੇ ਨਗੁਰ ਕੈ ਸਬਦ ਸੁਲਾਹਿਆ ਹਰ ਸਿਉ ਰਹੈ ਸਮਾਏ ਪੰਡਤ ਦੁਜੈ ਪਾਏ ਬਰਕਤ ਨਾ ਹੋਵਈ ਨਾ ਤਨ ਪੱਲੇ ਪਾਏ ਪੜ ਥੱਕੇ ਸੰਤੋਖ ਨਾ ਆਇਓ ਅਨ ਦਿਨ ਜਲਤ ਵਿਹਾਈ ਪੁਕਾਰ ਨਾ ਚੁੱਕਈ ਨਾ ਸੰਸਾਰ ਵਿੱਚੋਂ ਜਾਏ ਨਾਨਕ ਨਾਮ ਵਿਹੋਣਿਆ ਮੋਹ ਕਾਲ ਉੱਠ ਜਾਏ ਪਾੜੇ ਸਰ ਸੱਜਣ ਮੇਲ ਪਿਆਰੀ ਮੇਲ ਪੰਥ ਦਸਾਈ ਜੋ ਹਰ ਦਸ ਸੇ ਮਿਤ ਤਿਸ ਹੋ ਬਰ ਜਾਈ ਗੁਣ ਸਾਜੀ ਤਨ ਸੋ ਕਰੀ ਹਰ ਨਾਮ ਧਿਆਈ ਹਾਰਿ ਸੇਵੀ ਪਿਆਰਾ ਨਿਤ ਸੇਵ ਸੁਹਾਰ ਸੁਖ ਪਾਈ ਬਲੇ ਹਾਰਿ ਸਤ ਗੁਰ ਤੇਸ ਜਨ ਸੋ ਜੀ ਪਾਈ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲੇ ਹਾਰੀ ਸਤ ਗੁਰ ਤੇਸ ਜਨ ਸੋਜੀ ਪਾਈ ਵਾਹਿਗੁਰੂ ਜੀ ਕਾ ਖਾਲਸਾ ਮਾਈ ਗੋ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪਰਥਾਈ ਸਾਖੀ ਮਹਾਪੁਰਖ ਬੋਲਦੇ ਸਾਜੀ ਸਗਲ ਜਹਾਨੈ ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਨੈ ਸੋਰਠਿ ਕੀ ਵਾਰ ਦੀ ਪਾਉੜੀ 12ਵੇਂ ਸ਼ਲੋਕਾਂ ਨਾਲ ਮਾਹੀਓ ਜੀ ਕਾ ਖਾਲਸਾ ਮਾਹੀਓ ਜੀ ਕੀ ਫਤਿਹ